एक निजी चैनल दे एक शो दी वीडियो लगातार सोशल मीडिया दे उत्ते वायरल हो रही है, जिस विच अदाकारा भारती सिंह, फराह खान अते रवीना टंडन दे वल्लों प्रोग्राम दे विच ईसाई भाईचारे दीआं भावनावां दे नाल खिलवाड़ कीता गया है। इस नूं लै के बीते दिनी पंजाब प्रदेश कांग्रेस कमेटी दे सूबा जनरल सैकटरी अते क्रिश्चन समाज फ्रंट दे सूबा प्रधान सोनू जाफर की अगुवाई विच ईसाई भाईचारे दे लोकां दे वल्लों तिन्हां अदाकारां दे वल्लों शब्दां दा गलत अर्थ कढ के अते उसदा मजाक उड़ाउण नूं लै के रोस प्रदर्शन कीता गया। अजनाला दे DSP सोहन सिंह नूं इक मंग पत्र दिता गया अते जल्द इन्हां अदाकारां अते चैनल दे प्रोड्यूसर दे खिलाफ कारवाई करन दी मंग कीती गई। ਜ਼ਿਕਰਯੋਗ ਹੈ ਕਿ ਇਸ ਵੀਡੀਓ ਨੂੰ ਦੇਖਦੇ ਹੋਏ ਲੀਗਲ ਐਡਵਾਈਸ ਲੈਣ ਤੋਂ ਬਾਅਦ ਅਜਨਾਲਾ ਥਾਣਾ ਦੇ ਵਿੱਚ ਤਿੰਨਾਂ ਅਦਾਕਾਰਾਂ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਇੱਕ ਗੱਲ, ਇੱਕ ਦਰਖਾਸਤ ਆਈ ਸੀ ਸ਼ਾਮੀ, ਸੋਨੂੰ ਜਾਫਰ ਹੈ ਉਹ ਕ੍ਰਿਸ਼ਚੀਅਨ ਫਰੰਟ ਦੇ ਜਨਰਲ ਸੈਕਟਰੀ ਆ ਪੰਜਾਬ ਦੇ, ਉਹਨਾਂ ਨੇ ਇੱਕ ਵੀਡੀਓ ਜਿਹੜੀ ਆ ਦੇ ਰਿਗਾਰਡਿੰਗ ਇੱਕ ਕੰਪਲੇਂਟ ਜਿਹੜੀ ਆ ਉਹ ਦਿੱਤੀ ਆ ਲੋਕਲ ਪੁਲਿਸ ਨੂੰ ਅਜਨਾਲਾ ਨੂੰ ਕਿ ਇੱਕ ਜਿਹੜਾ ਚੈਨਲ ਦੇ ਉੱਤੇ ਜਿਹੜੀ ਇਹ ਵੀਡੀਓ ਦੇ ਵਿੱਚ ਪ੍ਰਭੂ ਯਸੂ ਮਸੀਹ ਦੇ ਖਿਲਾਫ ਹਲੇਲੂਇਆ ਜਿਹੜਾ ਸ਼ਬਦ ਹੈ ਉਹਨੂੰ ਕਾਫੀ ਵਿਗਾੜ ਕੇ ਜਿਹੜਾ ਉਹ ਪੇਸ਼ ਕੀਤਾ ਚੈਨਲ ਦੇ ਉੱਤੇ, ਉਹਦੇ ਵਿੱਚ ਜਿਹੜੇ ਆ ਦਲਿਤ ਜਿਹੜਾ ਕ੍ਰਿਸ਼ਚੀਅਨ ਭਾਈਚਾਰਾ ਇਹਦੇ ਵਿੱਚ ਇਸ ਚੈਨਲ ਦੇ ਅਗੇਂਸਟ ਅਤੇ ਇਹ ਫਿਲਮੀ ਸਤਾਰਿਆਂ ਦੇ ਖਿਲਾਫ ਜਿਹੜਾ ਕਾਫੀ ਰੋਸ ਪਾਇਆ ਜਾ ਰਿਹਾ, ਇਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਦਰਖਾਸਤ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 200 ਜੇਰ ਧਾਰਾ 295A ਇਹ ਤਿੰਨੇ ਫਿਲਮੀ ਐਕਟਰਸ ਦੇ ਖਿਲਾਫ ਜਿਹੜਾ ਉਹ ਥਾਣਾ ਅਜਨਾਲਾ ਜਿਹੜਾ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਮੈਡਮ ਉਮਾ, ਮੈਡਮ ਭਾਰਤੀ ਅਤੇ ਦੂਸਰੀ ਹੈਗੀ ਫਰਾਹ ਖਾਨ ਅਤੇ ਰਵੀਨਾ ਟੰਡਨ। ਇਹਦੇ ਸਵਾਲ ਵਿੱਚ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਕਾਫੀ ਟੈਕਨੀਕਲੀ ਇਹਦੀ ਵੀ ਜਿਹੜੀ ਤਫਤੀਸ਼ ਕਰਕੇ ਅਤੇ ਫਿਰ ਲਈ ਹੈ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਸਰ ਵੀਡੀਓ ਦੀ ਵੀ ਜਾਂਚ ਕੀਤੀ ਜਾਊਗੀ? ਹਾਂ, ਵੀਡੀਓ ਦੀ ਜਾਂਚ ਕੀਤੀ ਜਾਊਗੀ। ਛਾਪੇਮਾਰੀ ਸਰ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ? ਹਾਂ, ਉਹ ਜਦੋਂ ਸਾਰੀ ਚੀਜ਼ ਉਹ ਟੈਕਨੀਕਲੀ ਸਾਰੀ ਜਿਹੜੀ ਸਾਡੇ ਸਾਹਮਣੇ ਆ ਜਾਂਦੀ ਹੈ ਅਤੇ ਫਿਰ ਉਹਨਾਂ ਨੂੰ ਉਹਦੇ ਵਿੱਚ ਮੁਕੱਦਮੇ ਵਿੱਚ ਜਿਹੜੀ ਹੈ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ। ਸਰ ਤਲਬ ਕੀਤਾ ਜਾਊਗਾ ਇਹਨਾਂ ਨੂੰ? ਹਾਂ, ਸਾਰਾ ਕੁਛ ਹੋਵੇਗਾ, ਉਹ ਸਾਰਾ। ਸਰ ਕੀ ਹੈ 395A ਕੀ ਹੈ? 295 ਹੈਗਾ ਧਾਰਮਿਕ ਭਾਵਨਾ ਨਾਲ ਖਿਲਵਾੜ ਕਰਨਾ। ਬਿਊਰੋ ਰਿਪੋਰਟ, ਦਾ TV, NRI।